काफी बंदियां दे विच मैसेज आंदा कि इन्हां नूं 2 साल भी आ पाकिस्तान दे विच अपने तो 2 साल वड्डी औरत ते लभ जांदी ते इन्हें शादी नहीं सी करनी है। मैं काफ़ी दफ़ा इस सवाल का जवाब यूट्यूब पर भी काफ़ी जगह पर दे बैठा हाँ कि मैं 25 साल की उम्र 38 साल की औरत नूं प्रपोज किया सी। अपने इंटरव्यू दे विच भी मैं गल की सी, उन्होंने कट सड़ी गल ते उस औरत ने मैं ठुकरा सड़िया सी। उन्हें कहा कि नहीं तेरे को अपना बाइक भी नहीं है, तू मेरी सेवा नहीं कर सकता। तो मेरी इस बेगम ने मैं एक्सैप्ट किया जिसल मेरे दुनिया के मेरे ते कोई इतबार नहीं सी करता है भी बिल्कुल बिल्कुल मेरे हालात भी जड़े सन। काफ़ी बंद मैसेज आंदा कि इन्हों 2 साल भी आ पाकिस्तान अपने तो 2 साल वड्डी औरत तो लभ जाती तो इन्हें शादी नहीं सी करनी है। मैं काफ़ी दफ़ा इस सवाल का जवाब यूट्यूब पर भी काफ़ी जगह पर दे बैठा हाँ कि मैं 25 साल की उम्र 38 साल की औरत नूं प्रपोज किया सी। अपने इंटरव्यू दे विच भी मैं गल की सी, उन्होंने कट सड़ी गल ते उस औरत ने मैं ठुकरा सड़िया सी। उन्हें कहा कि नहीं तेरे को अपना बाइक भी नहीं है, तू मेरी सेवा नहीं कर सकता। तो मेरी इस बेगम ने मैं एक्सैप्ट किया जिसल मेरे दुनिया के मेरे ते कोई इतबार नहीं सी करता है भी बिल्कुल बिल्कुल मेरे हालात भी जड़े सन। दुनिया की जी सब तो वड्डी सच्चाई है ना वो है वे कि भुखे बंदे नू कोई बंदा नहीं पुछता है भी। एक नशेई बंदा कोई भी डिगे आ किसी नू कोई बंदा यह नहीं सोचता है भी। किसी औरत का उस पासे ध्यान नहीं जाता कि मैं इनू पालिश करके इनू मैं ठीक करके जड़ा ये शादी करा। किसी का दिल नहीं करता है भी, किसी औरत का नहीं। सारे बंदे हर औरत जी है ना 35-38 साल की कर वो यही सोचती है कि मैं कोई यंग मुड़ा तो मीर मुड़ा लब्भे। तो हर बंदा जोड़ा वो मीर की तलाश में है। तो अपने अंदर जाको की हो रहा थोड़े नाल, ये तुसी की कर रहे हो, समझ रहे हो? तुसी सिर्फ ना चौं चौं ही कर सकते हो। जिसले किसी भी औरत की 35-35 साल तो उम्र टपदी है ना, तो वह सोचना शुरू कर दी है कि मैं शादी कर ला, मैं कोई जिकण का भी लभ जे मैं ना शादी करा फटाफट, मैं कोई यंग मुड़ा लभ जे मीर ना भी लभे ना मैं शादी कर ला फटाफट। जो 45 साल तक जाती है ना तो फिर आती है मैं कुछ भी लभ जे मैं दूसरी किसी बंदे ने दूसरी भी शादी करनी हो तो मैं वो नाल भी कर ला। साढ़े पाकिस्तान का यह सिस्टम चल रहा, तो हर बंदा पैसे के पिछे दौड़ता पाया। मेरी इस बेगम ने मैं पॉलिश किया ठीक ठाक, तो किसी वक्त मैं खुदकुशी का सोचता सा, डिप्रैस सा बहुत ज़्यादा। इन्हें मैं उन्होंने चीज़ा डिप्रैशन के बिचों कढ़ के पॉलिश पुलिश करके तो ठीक ठाक इन्हें मेरे नाल शादी की है। पता नहीं हूँ मैं कितने हों, मर गया हों, किसी रूड़ी पे हों, नशे च पे हों, गिरे यह जिंदगी हूँ इस औरत की है इंशाल्लाह अल्लाह के हुक्म नाल। तो यह जिन्हें बंदे बदवां दे रहे ने जो जो भी कर रहे ने जो कुछ भी कह रहे ने गालां कढ़ रहे ने बदवां दे रहे ने मैनू इन्हां दी किसी की परवाह नहीं है। इस औरत पिछे मैं दुनिया नाल लड़ने नू तैयार हाँ, कोई मसला नहीं है मैनू। मेरा वीज़ा ना लगे मैनू टेंशन कोई नहीं है भी। दूसरे नंबर पर तुसी लोग यह नहीं जानते है भी कि कैनेडा दे विच लोगों के की हालात ने। मेरी वाइफ दसदी है कैनेडा दे विच लोग जड़े ना कैद विच रहिंदे ने, सुबह जाना काम ते ते शामी काम ते काम तो वापस आ जाना, कोई डबल डबल ड्यूटियां लांदे ने। कोई बंदा लंघदिया वड़दिया तुहानू सलाम नहीं करनगा, आवना तुसी घर आ के ते अंदर वड़ जाना, आले दुआले वाले गुआंढी अगे पिछे नेबर जड़े ने तुहानू सलाम भी नहीं करनगे। तुसी जाके दरवाज़ा नोक करना ते फिर खोलना दरवाज़ा, फिर जाके अंदर उन्होंने गलबात करनी है। इस तरह का कोई चक्कर नहीं है। तो पाकिस्तान दे विच आंदी है कि पाकिस्तान दे विच तुसी आज़ाद लाइफ जी रहे हो, हर बंदा तुहानू होशे सलूबी नाल सलाम दुआ कर रहा, सारा निज़ाम तुहाडा ठीक चल रहा है, यह चीज़ा ने। तो बाकी हर बंदे दी अपनी सोच की कह सकते हैं। जी इस बंदे ने गालां कढ़नियां ने उन्हें कढ़दे ही रहना, उन्हें रुकना नहीं है अभी, बिल्कुल नहीं रुकना।
ਅਤੇ ਤੁਸੀਂ ਲੱਗੇ ਰਹੋ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ, ਤੁਸੀਂ ਆਪਣੇ ਕੰਮ ਲੱਗੇ ਰਹੋ, ਮੈਂ ਆਪਣੇ ਲੱਗਿਆ ਰਹਿੰਦਾ ਵਾਂ। ਪਰ ਇਹ ਜ਼ਿੰਦਗੀ ਹੁਣ ਇਸ ਔਰਤ ਦੀ ਹੈ, ਇਹ ਕਿਸੇ ਦੀ ਨਹੀਂ ਹੈ। ਇਨਸ਼ਾਅੱਲਾ ਐਂਡ ਤੱਕ ਨਿਭਾਉਣ ਦੇ, ਜਿੰਨਾ ਮੇਰੀ ਹਿੰਮਤ ਹੈ ਵੀ, ਜਿੰਨਾ ਜ਼ੋਰ ਹੈ ਵੀ, ਇਨਸ਼ਾਅੱਲਾ ਨਿਭਾਉਣ ਦਾ। ਮੈਂ ਕਾਫੀ ਬੰਦਿਆਂ ਦੇ ਵਿੱਚ ਮੈਸੇਜ ਆਉਂਦਾ ਕਿ ਇਹਨਾਂ ਨੂੰ 2 ਸਾਲ ਵੀ ਪਾਕਿਸਤਾਨ ਦੇ ਵਿੱਚ ਆਪਣੇ ਤੋਂ 2 ਸਾਲ ਵੱਡੀ ਔਰਤ ਤੇ ਲੱਭ ਜਾਂਦੀ ਤੇ ਇਹਨੇ ਸ਼ਾਦੀ ਨਹੀਂ ਸੀ ਕਰਨੀ ਹੈ। ਮੈਂ ਕਾਫੀ ਦਫਾ ਇਸ ਸਵਾਲ ਦਾ ਜਵਾਬ ਯੂਟਿਊਬ ਤੇ ਵੀ ਕਾਫੀ ਜਗ੍ਹਾ ਤੇ ਦੇ ਬੈਠਾ ਹਾਂ ਕਿ ਮੈਂ 25 ਸਾਲ ਦੀ ਉਮਰ ਵਿੱਚ 38 ਸਾਲ ਦੀ ਔਰਤ ਨੂੰ ਪ੍ਰਪੋਜ਼ ਕੀਤਾ ਸੀ। ਆਪਣੇ ਇੰਟਰਵਿਊ ਦੇ ਵਿੱਚ ਵੀ ਮੈਂ ਗੱਲ ਕੀਤੀ ਸੀ, ਉਹਨਾਂ ਨੇ ਕੱਟ ਸੜੀ ਗੱਲ, ਤੇ ਉਸ ਔਰਤ ਨੇ ਮੈਨੂੰ ਠੁਕਰਾ ਛੱਡਿਆ ਸੀ। ਉਹਨੇ ਕਿਹਾ ਸੀ ਕਿ ਨਹੀਂ, ਤੇਰੇ ਕੋਲ ਆਪਣਾ ਬਾਈਕ ਵੀ ਨਹੀਂ ਹੈ, ਤੂੰ ਮੇਰੀ ਸੇਵਾ ਨਹੀਂ ਕਰ ਸਕਦਾ। ਅਤੇ ਮੇਰੀ ਇਸ ਬੇਗਮ ਨੇ ਮੈਨੂੰ ਐਕਸੈਪਟ ਕੀਤਾ ਸੀ ਜਿਸ ਵੇਲੇ ਮੇਰੇ ਦੁਨੀਆ 'ਤੇ ਮੇਰੇ 'ਤੇ ਕੋਈ ਇਤਬਾਰ ਨਹੀਂ ਸੀ ਕਰਦਾ ਵੀ, ਬਿਲਕੁਲ ਬਿਲਕੁਲ ਮੇਰੇ ਹਾਲਾਤ ਵੀ ਜਿਹੜੇ ਸਨ। ਕਾਫੀ ਬੰਦਿਆਂ ਦੇ ਵਿੱਚ ਮੈਸੇਜ ਆਉਂਦਾ ਕਿ ਇਹਨਾਂ ਨੂੰ 2 ਸਾਲ ਵੀ ਪਾਕਿਸਤਾਨ ਦੇ ਵਿੱਚ ਆਪਣੇ ਤੋਂ 2 ਸਾਲ ਵੱਡੀ ਔਰਤ ਤੇ ਲੱਭ ਜਾਂਦੀ ਤੇ ਇਹਨੇ ਸ਼ਾਦੀ ਨਹੀਂ ਸੀ ਕਰਨੀ ਹੈ। ਮੈਂ ਕਾਫੀ ਦਫਾ ਇਸ ਸਵਾਲ ਦਾ ਜਵਾਬ ਯੂਟਿਊਬ ਤੇ ਵੀ ਕਾਫੀ ਜਗ੍ਹਾ ਤੇ ਦੇ ਬੈਠਾ ਹਾਂ ਕਿ ਮੈਂ 25 ਸਾਲ ਦੀ ਉਮਰ ਵਿੱਚ 38 ਸਾਲ ਦੀ ਔਰਤ ਨੂੰ ਪ੍ਰਪੋਜ਼ ਕੀਤਾ ਸੀ। ਆਪਣੇ ਇੰਟਰਵਿਊ ਦੇ ਵਿੱਚ ਵੀ ਮੈਂ ਗੱਲ ਕੀਤੀ ਸੀ, ਉਹਨਾਂ ਨੇ ਕੱਟ ਸੜੀ ਗੱਲ, ਤੇ ਉਸ ਔਰਤ ਨੇ ਮੈਨੂੰ ਠੁਕਰਾ ਛੱਡਿਆ ਸੀ। ਉਹਨੇ ਕਿਹਾ ਸੀ ਕਿ ਨਹੀਂ, ਤੇਰੇ ਕੋਲ ਆਪਣਾ ਬਾਈਕ ਵੀ ਨਹੀਂ ਹੈ, ਤੂੰ ਮੇਰੀ ਸੇਵਾ ਨਹੀਂ ਕਰ ਸਕਦਾ। ਅਤੇ ਮੇਰੀ ਇਸ ਬੇਗਮ ਨੇ ਮੈਨੂੰ ਐਕਸੈਪਟ ਕੀਤਾ ਸੀ ਜਿਸ ਵੇਲੇ ਮੇਰੇ ਦੁਨੀਆ 'ਤੇ ਮੇਰੇ 'ਤੇ ਕੋਈ ਇਤਬਾਰ ਨਹੀਂ ਸੀ ਕਰਦਾ ਵੀ, ਬਿਲਕੁਲ ਬਿਲਕੁਲ ਮੇਰੇ ਹਾਲਾਤ ਵੀ ਜਿਹੜੇ ਸਨ। ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਸੱਚਾਈ ਹੈ ਨਾ, ਉਹ ਹੈ ਵੀ ਕਿ ਭੁੱਖੇ ਬੰਦੇ ਨੂੰ ਕੋਈ ਬੰਦਾ ਨਹੀਂ ਪੁੱਛਦਾ ਹੈ ਵੀ। ਇੱਕ ਨਸ਼ੇਈ ਬੰਦਾ ਕੋਈ ਵੀ ਡਿੱਗੇ ਆ, ਕਿਸੇ ਨੂੰ ਕੋਈ ਬੰਦਾ ਇਹ ਨਹੀਂ ਸੋਚਦਾ ਵੀ, ਕਿਸੇ ਔਰਤ ਦਾ ਉਸ ਪਾਸੇ ਧਿਆਨ ਨਹੀਂ ਜਾਂਦਾ ਕਿ ਮੈਂ ਇਹਨੂੰ ਪਾਲਿਸ਼ ਕਰਕੇ ਇਹਨੂੰ ਮੈਂ ਠੀਕ ਕਰਕੇ ਅਤੇ ਜਿਹੜਾ ਇਹਦੇ ਨਾਲ ਸ਼ਾਦੀ ਕਰਾਂ। ਇਹ ਕਿਸੇ ਦਾ ਦਿਲ ਨਹੀਂ ਕਰਦਾ ਵੀ, ਕਿਸੇ ਔਰਤ ਦਾ ਨਹੀਂ। ਸਾਰੇ ਬੰਦੇ, ਹਰ ਔਰਤ ਜਿਹੜੀ ਹੈ ਨਾ 35-38 ਸਾਲ ਦੀ ਕਰ, ਉਹ ਇਹੀ ਸੋਚਦੀ ਹੈ ਕਿ ਮੈਨੂੰ ਕੋਈ ਯੰਗ ਮੁੰਡਾ ਅਤੇ ਮੀਰ ਮੁੰਡਾ ਲੱਭੇ। ਅਤੇ ਹਰ ਬੰਦਾ ਜਿਹੜਾ ਉਹ ਮੀਰ ਦੀ ਤਲਾਸ਼ ਵਿੱਚ ਹੈ। ਤੁਸੀਂ ਆਪਣੇ ਅੰਦਰ ਜਾਗੋ, ਕੀ ਹੋ ਰਿਹਾ ਤੁਹਾਡੇ ਨਾਲ, ਜਾਂ ਤੁਸੀਂ ਕੀ ਕਰ ਰਹੇ ਹੋ, ਸਮਝ ਰਹੇ ਹੋ? ਤੁਸੀਂ ਸਿਰਫ ਨਾ ਚੌਂ ਚੌਂ ਹੀ ਕਰ ਸਕਦੇ ਹੋ। ਜਿਸ ਵੇਲੇ ਕਿਸੇ ਵੀ ਔਰਤ ਦੀ 35-35 ਸਾਲ ਤੋਂ ਉਮਰ ਟੱਪਦੀ ਹੈ ਨਾ, ਅਤੇ ਉਹ ਸੋਚਣਾ ਸ਼ੁਰੂ ਕਰਦੀ ਹੈ ਕਿ ਮੈਂ ਸ਼ਾਦੀ ਕਰ ਲਾਂ, ਮੈਨੂੰ ਕੋਈ ਜਿੱਕਣ ਦਾ ਵੀ ਲੱਭ ਜੇ, ਮੈਂ ਨਾ ਸ਼ਾਦੀ ਕਰਾਂ ਫਟਾਫਟ, ਮੈਨੂੰ ਕੋਈ ਯੰਗ ਮੁੰਡਾ ਲੱਭ ਜੇ, ਮੀਰ ਨਾ ਵੀ ਲੱਭੇ, ਨਾ ਮੈਂ ਸ਼ਾਦੀ ਕਰ ਲਾਂ ਫਟਾਫਟ। ਜੇ 45 ਸਾਲ ਤੱਕ ਜਾਂਦੀ ਹੈ ਨਾ, ਤਾਂ ਫਿਰ ਆਉਂਦੀ ਹੈ, ਮੈਨੂੰ ਕੁਛ ਵੀ ਲੱਭ ਜੇ, ਮੈਂ ਦੂਸਰੀ ਕਿਸੇ ਬੰਦੇ ਨੇ ਦੂਸਰੀ ਵੀ ਸ਼ਾਦੀ ਕਰਨੀ ਹੋਵੇ ਤਾਂ ਮੈਂ ਉਹਦੇ ਨਾਲ ਵੀ ਕਰ ਲਾਂ। ਸਾਡੇ ਪਾਕਿਸਤਾਨ ਦਾ ਇਹ ਸਿਸਟਮ ਚੱਲ ਰਿਹਾ, ਅਤੇ ਹਰ ਬੰਦਾ ਪੈਸੇ ਦੇ ਪਿੱਛੇ ਦੌੜਦਾ ਪਿਆ। ਮੇਰੀ ਇਸ ਬੇਗਮ ਨੇ ਮੈਨੂੰ ਪਾਲਿਸ਼ ਕੀਤਾ ਠੀਕ ਠਾਕ, ਅਤੇ ਕਿਸੇ ਵਕਤ 'ਚ ਮੈਂ ਖੁਦਕੁਸ਼ੀ ਦਾ ਸੋਚਦਾ ਸਾਂ, ਡਿਪਰੈਸਡ ਸਾਂ ਬਹੁਤ ਜ਼ਿਆਦਾ। ਇਹਨੇ ਮੈਨੂੰ ਉਹਨਾਂ ਚੀਜ਼ਾਂ ਡਿਪਰੈਸ਼ਨ ਦੇ ਵਿੱਚੋਂ ਕੱਢ ਕੇ, ਪਾਲਿਸ਼ ਪੁਲਿਸ਼ ਕਰਕੇ ਅਤੇ ਠੀਕ ਠਾਕ ਇਹਨੇ ਮੇਰੇ ਨਾਲ ਸ਼ਾਦੀ ਕੀਤੀ ਹੈ। ਪਤਾ ਨਹੀਂ ਹੁਣ ਨੂੰ ਮੈਂ ਕਿੱਥੇ ਹੁੰਦਾ, ਮਰ ਗਿਆ ਹੁੰਦਾ, ਕਿਸੇ ਰੂੜੀ 'ਤੇ ਪਿਆ ਹੁੰਦਾ, ਨਸ਼ੇ 'ਚ ਪਿਆ ਹੁੰਦਾ, ਗਿਰੇ। ਇਹ ਜ਼ਿੰਦਗੀ ਹੁਣ ਇਸ ਔਰਤ ਦੀ ਹੈ, ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ। ਅਤੇ ਇਹ ਜਿੰਨੇ ਬੰਦੇ ਬਦਦੁਆਵਾਂ ਦੇ ਰਹੇ ਨੇ, ਜੋ ਜੋ ਵੀ ਕਰ ਰਹੇ ਨੇ, ਜੋ ਕੁਛ ਵੀ ਕਹਿ ਰਹੇ ਨੇ, ਗਾਲਾਂ ਕੱਢ ਰਹੇ ਨੇ, ਬਦਦੁਆਵਾਂ ਦੇ ਰਹੇ ਨੇ, ਮੈਨੂੰ ਇਹਨਾਂ ਦੀ ਕਿਸੇ ਦੀ ਪਰਵਾਹ ਨਹੀਂ ਹੈ। ਇਸ ਔਰਤ ਪਿੱਛੇ ਮੈਂ ਦੁਨੀਆ ਨਾਲ ਲੜਨ ਨੂੰ ਤਿਆਰ ਹਾਂ, ਕੋਈ ਮਸਲਾ ਨਹੀਂ ਹੈ ਮੈਨੂੰ। ਮੇਰਾ ਵੀਜ਼ਾ ਨਾਲ ਲੱਗੇ, ਮੈਨੂੰ ਟੈਨਸ਼ਨ ਕੋਈ ਨਹੀਂ ਹੈ ਵੀ। ਦੂਸਰੇ ਨੰਬਰ 'ਤੇ ਤੁਸੀਂ ਲੋਕ ਇਹ ਨਹੀਂ ਜਾਣਦੇ ਹੈ ਵੀ ਕਿ ਕੈਨੇਡਾ ਦੇ ਵਿੱਚ ਲੋਕਾਂ ਦੇ ਕੀ ਹਾਲਾਤ ਨੇ। ਮੇਰੀ ਵਾਈਫ ਦੱਸਦੀ ਹੈ ਕੈਨੇਡਾ ਦੇ ਵਿੱਚ ਲੋਕ ਜਿਹੜੇ ਨੇ ਨਾ, ਕੈਦ ਵਿੱਚ ਰਹਿੰਦੇ ਨੇ। ਸੁਬਹਾ ਜਾਣਾ ਕੰਮ 'ਤੇ ਅਤੇ ਸ਼ਾਮੀ ਕੰਮ ਤੋਂ ਵਾਪਸ ਆ ਜਾਣਾ। ਕੋਈ ਡਬਲ ਡਬਲ ਡਿਊਟੀਆਂ ਲਾਉਂਦੇ ਨੇ। ਕੋਈ ਬੰਦਾ ਲੰਘਦਿਆਂ ਵੜਦਿਆਂ ਤੁਹਾਨੂੰ ਸਲਾਮ ਨਹੀਂ ਕਰਨਗਾ। ਆਉਣਾ ਤੁਸੀਂ ਘਰ ਆ ਕੇ ਅਤੇ ਅੰਦਰ ਵੜ ਜਾਣਾ। ਆਲੇ ਦੁਆਲੇ ਵਾਲੇ ਗੁਆਂਢੀ ਅੱਗੇ ਪਿੱਛੇ ਨੇਬਰ ਜਿਹੜੇ ਨੇ, ਉਹ ਤੁਹਾਨੂੰ ਸਲਾਮ ਵੀ ਨਹੀਂ ਕਰਨਗੇ। ਤੁਸੀਂ ਜਾ ਕੇ ਦਰਵਾਜ਼ਾ ਨੋਕ ਕਰਨਾ ਅਤੇ ਫਿਰ ਖੋਲ੍ਹਣਾ ਦਰਵਾਜ਼ਾ, ਫਿਰ ਜਾ ਕੇ ਅੰਦਰ ਉਹਨਾਂ ਨਾਲ ਗੱਲਬਾਤ ਕਰਨੀ ਜੇ। ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈ। ਅਤੇ ਪਾਕਿਸਤਾਨ ਦੇ ਵਿੱਚ ਆਉਂਦੀ ਹੈ ਕਿ ਪਾਕਿਸਤਾਨ ਦੇ ਵਿੱਚ ਤੁਸੀਂ ਆਜ਼ਾਦ ਲਾਈਫ ਜੀ ਰਹੇ ਹੋ। ਹਰ ਬੰਦਾ ਤੁਹਾਨੂੰ ਹੋਸ਼ੇ ਸਲੂਬੀ ਨਾਲ ਸਲਾਮ ਦੁਆ ਕਰ ਰਿਹਾ, ਸਾਰਾ ਨਿਜ਼ਾਮ ਤੁਹਾਡਾ ਠੀਕ ਚੱਲ ਰਿਹਾ।
ਇਹ ਚੀਜ਼ਾਂ ਨੇ ਅਤੇ ਬਾਕੀ ਹਰ ਬੰਦੇ ਦੀ ਆਪਣੀ ਸੋਚ ਕੀ ਕਹਿ ਸਕਦੇ ਹਾਂ। ਜੇ ਇਸ ਬੰਦੇ ਨੇ ਗਾਲਾਂ ਕੱਢਣੀਆਂ ਨੇ ਉਹਨੇ ਕੱਢਦੇ ਹੀ ਰਹਿਣਾ, ਉਹਨੇ ਰੁਕਣਾ ਨਹੀਂ ਹੈ ਵੀ, ਬਿਲਕੁਲ ਨਹੀਂ ਰੁਕਣਾ। ਅਤੇ ਤੁਸੀਂ ਲੱਗੇ ਰਹੋ ਇਨਸ਼ਾਅੱਲਾ, ਅੱਲਾ ਦੇ ਹੁਕਮ ਨਾਲ ਤੁਸੀਂ ਆਪਣੇ ਕੰਮ ਲੱਗੇ ਰਹੋ, ਮੈਂ ਆਪਣੇ ਲੱਗਿਆ ਰਹਿੰਦਾ ਵਾਂ। ਪਰ ਇਹ ਜ਼ਿੰਦਗੀ ਹੁਣ ਇਸ ਔਰਤ ਦੀ ਹੈ, ਇਹ ਕਿਸੇ ਦੀ ਨਹੀਂ ਹੈ। ਇਨਸ਼ਾਅੱਲਾ ਐਂਡ ਤੱਕ ਨਿਭਾਉਂਦੇ, ਜਿੰਨਾ ਮੇਰੀ ਹਿੰਮਤ ਹੈ ਵੀ, ਜਿੰਨਾ ਜ਼ੋਰ ਹੈ ਵੀ, ਇਨਸ਼ਾਅੱਲਾ ਨਿਭਾਉਂਦਾ ਮੈਂ। ਕਾਫੀ ਬੰਦਿਆਂ ਨੂੰ ਮੇਰੀ ਜਵਾਨੀ ਦਾ ਰੌਲਾ ਹੈ ਬਈ, ਤੂੰ ਆਪਣੀ ਤੁਹਾਨੂੰ ਇਹ ਨਹੀਂ ਪਤਾ ਹੈ ਵੀ ਤੂੰ ਕਿਸੇ ਵਕਤ 'ਚ ਪਛਤਾਉਣਾ, ਇਹ ਤੇਰੀ ਜਵਾਨੀ ਖਰਾਬ ਹੁੰਦੀ ਹੈ, ਵੀ ਤੂੰ ਖਤਮ ਹੋ ਜਾਣਾ ਇੰਜੇ ਹੋਏ। ਸਾਰੀ ਦੁਨੀਆ ਨੂੰ ਇਹ ਸੋਚ ਹੈ, ਸਾਰੀ ਦੁਨੀਆ। ਮੇਰਾ ਪਿਛਲਾ ਪਾਸਾ ਨਹੀਂ ਕਿਸੇ ਨੇ ਵੇਖਿਆ ਵੀ, ਮੇਰਾ ਸਟਾਰਟ ਨਹੀਂ ਕਿਸੇ ਨੇ ਵੇਖਿਆ ਵੀ, ਜਿੱਥੋਂ ਮੈਂ ਟੁਰਿਆ ਵਾਂ ਉਹ ਨਹੀਂ ਕਿਸੇ ਨੇ ਵੇਖਿਆ ਵੀ। ਸਾਰੇ ਇਹ ਚੀਜ਼ ਵੇਖਦੇ ਪਏ ਨੇ ਕਿ ਇਹਨੇ ਬੁੱਢੀ ਨਾਲ ਸ਼ਾਦੀ ਕੀਤੀ ਹੈ, ਕਿਸੇ ਕੋਈ ਯਾਦ ਹੈ ਪੈਸੇ ਵਾਸਤੇ ਕੀਤੀ ਹੈ, ਕੋਈ ਯਾਦ ਹੈ ਵੀਜ਼ੇ ਵਾਸਤੇ ਕੀਤੀ ਹੈ। ਇਸ ਲਈ ਇਹਨਾਂ ਗੱਲਾਂ ਤੋਂ ਅੱਟੇ ਹਾਂ, ਥੋੜ੍ਹਾ ਜਿੰਨਾ ਫੇਮ ਆਈ ਹੈ, ਥੋੜ੍ਹਾ ਜਿੰਨਾ ਯੂਟਿਊਬ 'ਤੇ ਸਕਸੈਸ ਲੱਭੀ ਹੈ, ਅੱਗੇ ਪਿੱਛੇ ਲੱਭੀ ਹੈ, ਅਤੇ ਲੋਕ ਘੁੰਮ ਕਹਿੰਦੇ ਨੇ ਕਿ ਫੇਮ ਵਾਸਤੇ ਕਰ ਰਿਹਾ। ਉਹ ਅੱਲਾ ਦੇ ਬੰਦੇ, ਜੇ ਮੈਂ ਫੇਮ ਵਾਸਤੇ ਕਰਨਾ ਹੁੰਦਾ, 6 ਸਾਲ ਪਹਿਲੇ ਦੀ ਸ਼ਾਦੀ ਹੋਈ ਹੈ ਮੇਰੀ, ਉਦੋਂ ਮੈਂ ਫੇਮ ਵਾਸਤੇ ਕੁਛ ਕਰਦਾ? ਕਿਹੋ ਜਿਹੀਆਂ ਸੋਚਾਂ ਲੈ ਕੇ ਬੈਠੇ ਹੋ? ਇਹਨੇ ਮੈਨੂੰ ਸਵਾਰੇ ਆ। ਜਿਨ੍ਹਾਂ ਜਿਨ੍ਹਾਂ ਨੂੰ ਹੈ ਵੀ ਨਾ ਤਕਲੀਫ ਇਸ ਚੀਜ਼ ਦੀ ਕਿ ਮੇਰੀ ਲਾਈਫ ਖਤਮ ਹੋ ਰਹੀ ਹੈ, ਮੈਂ ਤਬਾਹੀ ਆਪਣੇ ਆਪ ਅੰਦਰੋਂ ਖਤਮ ਹੋ ਰਿਹਾ, ਮੈਂ ਬਿਲਕੁਲ ਖੁਸ਼ ਹਾਂ। ਸ਼ਾਇਦ ਮੈਂ ਇਹਦੇ ਨਾਲ ਨਾ ਲੱਗਦਾ ਅਤੇ ਹੁਣ ਨੂੰ ਮੈਂ ਨਸ਼ੇ 'ਚ ਕਿਧਰੇ ਰੋੜੀ 'ਤੇ ਪਿਆ ਹੁੰਦਾ, ਕਿਸੇ ਗੰਦੀ ਜਗ੍ਹਾ 'ਤੇ ਡਿੱਗਿਆ ਹੁੰਦਾ, ਆਪਣੇ ਮਾਂ ਪਿਓ ਦੇ ਵੀ ਭਾਰ ਬਣਿਆ ਹੁੰਦਾ, ਜਾਂ ਫਿਰ ਇਸ ਤਰ੍ਹਾਂ ਹੁੰਦਾ ਕਿ ਮੈਂ ਖੁਦਕੁਸ਼ੀ ਕਰ ਗਿਆ ਹੁੰਦਾ, ਆਪਣੀ ਮਾਂ ਨੂੰ ਦੁੱਖਾਂ ਵਿੱਚ ਸੱਟ ਕੇ ਕਿਧਰੇ ਮਰਿਆ ਪਿਆ ਹੁੰਦਾ, ਮੈਨੂੰ ਕੀੜੇ ਪਏ ਹੁੰਦੇ। ਮਰਨਾ ਤਾਂ ਹੈ ਹਰ ਇੱਕ ਰਿਹਾ ਵੇ, ਪਰ ਠੀਕ ਹੈ, ਮੈਨੂੰ ਇਹ ਉਮੀਦ ਹੈ ਕਿ ਸੋਹਣੀ ਮੌਤ ਮਰਾਂਗਾ, ਰਾਮ ਦੀ ਮੌਤ ਨਹੀਂ ਮਰ ਲਗਾ ਇਨਸ਼ਾਅੱਲਾ। ਅੱਗੋਂ ਜੋ ਰੱਬ ਨੂੰ ਮਨਜ਼ੂਰ ਹੋਣਾ ਹੋਈਏ। ਜਿਹੜੇ ਆਪਣੇ ਭੈਣ ਭਰਾ ਯਾਰ ਸੱਜਣ ਦੋਸਤ ਨੇ, ਜਿਹੜੇ ਕਰੀਬੀ ਨੇ, ਉਹਨਾਂ ਅੱਗੇ ਦੁਆਵਾਂ ਦੀ ਅਪੀਲ, ਅੱਲਾ ਪਾਕ ਮੇਰੀ ਵਾਈਫ ਨੂੰ ਅੱਲਾ ਪਾਕ ਲੰਬੀ ਜ਼ਿੰਦਗੀ ਦੇ, ਸਿਹਤ ਵਾਲੀ ਜ਼ਿੰਦਗੀ ਦੇ, ਅਤੇ ਸਾਨੂੰ ਅੱਲਾ ਪਾਕ ਕਾਮਯਾਬੀ ਦੇ ਯੂਟਿਊਬ 'ਤੇ। ਹਰ ਜ਼ਿੰਦਗੀ ਦੇ ਮਾਮਲੇ ਦੇ ਵਿੱਚ ਸਾਨੂੰ ਕਾਮਯਾਬੀ ਦੇ। ਤੁਸੀਂ ਦੁਆ ਕਰਨੀ ਆਪਣੇ ਭੈਣ ਭਰਾਵਾਂ ਨੇ, ਯਾਰ ਦੋਸਤਾਂ ਨੇ, ਜਿਹੜੇ ਫੈਨ ਨੇ, ਅਤੇ ਜਿਹੜੇ ਬਦਦੁਆਵਾਂ ਦੇਣ ਵਾਲੇ ਨੇ, ਅਤੇ ਜਿਹੜੇ ਹੱਸਣ ਵਾਲੇ ਨੇ, ਅਤੇ ਗਾਲਾਂ ਕੱਢਣ ਵਾਲੇ ਨੇ, ਉਹਨਾਂ ਵਾਸਤੇ ਖੁੱਲ੍ਹੀ ਛੂਟ ਹੈ, ਉਹ ਕਰੋ। ਅਤੇ ਬੜੀ ਮਿਹਰਬਾਨੀ, ਤੁਸੀਂ ਮੇਰਾ ਚੈਨਲ ਲਾਜ਼ਮੀ ਸਬਸਕ੍ਰਾਈਬ ਕਰਿਓ। ਮੇਰੇ ਚੈਨਲ ਦਾ ਨਾਂ ਹੈ ਮੈਰੀ ਸ਼ਹਿਜ਼ਾਦ ਵਲੋਗਸ। ਪਲੀਜ਼ ਸਬਸਕ੍ਰਾਈਬ ਮਾਈ ਚੈਨਲ ਐਂਡ ਲਾਈਕ ਵੀਡੀਓ। ਥੈਂਕ ਯੂ ਸੋ ਮੱਚ। ਇਫ ਯੂ ਸਟਿਲ ਡੋਂਟ ਬਿਲੀਵ ਮੀ, ਦੈਨ ਆਈ ਕਾਂਟ ਸੇ ਐਨੀਥਿੰਗ ਟੂ ਯੂ ਬਾਇਜ਼। ਅੱਲਾ ਹਾਫਿਜ਼।